ਸਾਡੀ ਕਈ ਦਿਨਾਂ ਤੋਂ ਇੱਕ ਮੁਹਿੰਮ ਚੱਲ ਰਹੀ ਹੈ ਜਿਹੜੇ ਇੱਕ ਨਜਾਇਜ਼ ਹੁੱਕਾਬਾਰ ਖੁੱਲ੍ਹੇ ਹੋਏ ਸਾਡੇ ਜਵਾਨ ਯੁਵਕ ਯੁਵਤੀਆਂ ਜੋ ਕਿ ਇਸ ਹੁੱਕਾਬਾਰ ਦੇ ਆਦੀ ਹੋ ਚੁੱਕੇ ਨੇ ਹੁੱਕਾਬਾਰ ਦੇ ਕਰਕੇ ਨਸ਼ੇ ਦੇ ਆਦੀ ਹੋ ਚੁੱਕੇ ਨੇ ਅਸੀਂ ਦੋ ਤਿੰਨ ਵਾਰ ਅੱਗੇ ਵੀ ਇਸ ਤੁਸੀਂ ਦੇਖ ਰਹੇ ਹੋ ਪਿੱਛੇ ਇੱਕ ਹੁੱਕਾਬਾਰ ਹੈ ਡੈਂਡੋਰਾ ਅਤੇ ਉਹਦੇ 'ਚ ਅਸੀਂ ਇੱਕ ਦੋ ਵਾਰ ਧਰਨਾ ਲਾਇਆ ਸਾਨੂੰ ਪ੍ਰਸ਼ਾਸਨ ਵੱਲੋਂ ਸਾਨੂੰ ਵਿਸ਼ਵਾਸ ਦਿੱਤਾ ਗਿਆ ਸੀਗਾ ਕਿ ਚਾਰ ਦਿਨ 'ਚ ਕਾਰਵਾਈ ਹੋ ਜਾਏਗੀ ਪੰਜ ਦਿਨ 'ਚ ਕਾਰਵਾਈ ਹੋਏਗੀ ਅੱਜ 20 ਦਿਨ ਹੋਏ ਕੋਈ ਕਾਰਵਾਈ ਨਹੀਂ ਹੋਈ ਸਿਹਤ ਵਿਭਾਗ ਅਤੇ ਪੰਜਾਬ ਪੁਲਿਸ ਦੇ ਆਲਾ ਅਧਿਕਾਰੀ ਇਸ ਸਾਜ਼ਿਸ਼ 'ਚ ਪੂਰੇ ਇਨਵੋਲ ਨੇ ਇੱਕ ਮੋਟੀ ਰਕਮ ਦੇ ਇਹ ਗੁਨਾਹਗਾਰ ਨੇ ਅਤੇ ਸਾਡੀ ਮੰਗ ਹੈ ਕਿ ਇਸ ਹੁੱਕਾਬਾਰ 'ਤੇ ਕਾਰਵਾਈ ਕੀਤੀ ਜਾਵੇ ਅਗਰ ਜੇ ਕਾਰਵਾਈ ਦੱਸ ਦਿਆ ਸੱਚੋ ਸਾਹਿਬ ਨੇ ਸਿੱਪੀ ਸਾਹਿਬ ਦੇ ਦੇਸ਼ ਅਨੁਸਾਰ ਸਾਨੂੰ ਵਿਸ਼ਵਾਸ ਦਵਾਇਆ ਕਿ 10 ਦਿਨ ਦੇ ਅੰਦਰ ਅੰਦਰ ਕਾਰਵਾਈ ਕਰ ਦੇਵਾਂਗੇ
ਸੋ ਅਸੀਂ ਇਹਨਾਂ ਦੇ ਵਿਸ਼ਵਾਸ ਦੇ ਅੱਜ ਕਰਕੇ ਤੁਸੀਂ ਕਹਿ ਰਹੇ ਹੋ ਨਾ ਕਿ ਪੁਲਿਸ ਔਰ ਹੈਲਥ ਡਿਪਾਰਟਮੈਂਟ ਇਸ ਵਿੱਚ ਪੈਸੇ ਲੈਣ 'ਚ ਉਹ ਵੱਡਾ ਹੱਥ ਹੈ। ਹਾਂਜੀ ਮੀਡੀਆ ਮੀਡੀਆ ਦੇ ਮਾਧਿਅਮ ਸਾਨੂੰ ਅੱਜ ਫਿਰ ਉਹਨਾਂ ਨੇ ਤੁਹਾਨੂੰ ਸ਼ਵਾਸਨ ਦੇ ਉਠਾਤਾ, ਤੁਸੀਂ ਫਿਰ ਉੱਠ ਗਏ ਹੈ। ਦੇਖੋ ਜੀ ਹੁਣ ਅਸੀਂ ਪ੍ਰਸ਼ਾਸਨ ਦੇ ਕਰਕੇ ਪ੍ਰਸ਼ਾਸਨ ਦੇ ਆਲਾ ਅਧਿਕਾਰੀ ਜਿਹੜੇ ਵਿੱਚ ਹੈਗੇ ਆ ਉਸ ਤੋਂ ਉੱਪਰ ਵੀ ਅਫਸਰ ਬੈਠੇ ਆ। ਅਸੀਂ ਉਹਨਾਂ ਕੋਲੋਂ ਅੱਜ ਆਪਣਾ ਸਿੱਪੀ ਸਾਹਿਬ ਕੋਲ ਅੱਜ ਆਪਣਾ ਮੰਗ ਪੱਤਰ ਭੇਜਿਆ ਸੱਚੋ ਸਾਹਿਬ ਦੇ ਰਾਹੀਂ। ਸੋ ਮੈਂ ਮੀਡੀਆ ਦੇ ਮਾਧਿਅਮ ਇਹ ਕਹਿਣਾ ਚਾਹੁੰਦਾ ਹਾਂ ਕਿ ਸਾਰੇ ਅਫਸਰ ਵੀ ਵਿਕਾਊ ਨਹੀਂ ਹੈ, ਕੁਝ ਅਫਸਰ ਜਿਹੜੇ ਹੈਗੇ ਆ ਪਿਸ਼ਟ ਉਹਨਾਂ 'ਤੇ ਵੀ ਅਗਰ ਇਨਕੁਆਇਰੀ 'ਤੇ ਬਣਦੀ ਕਾਰਵਾਈ। ਸ਼ਿਵਸੈਨਾ ਸਮਾਜਵਾਦੀ ਨੇ ਧਰਨਾ ਪ੍ਰਦਰਸ਼ਨ ਕੀਤਾ ਸੀਗਾ ਪਲੈਨ ਡੋਰੋ ਦੇ ਬਾਰੇ, ਉਹਦੇ ਬਾਰੇ ਕੀ? ਪਲੈਨ ਡੋਰੋ ਦੇ ਬਾਰੇ ਇੱਕ ਧਰਨਾ ਦਿੱਤਾ ਸੀ ਸ਼ਿਵਸੈਨਾ ਨੇ ਕਿ ਇੱਥੇ ਹੁੱਕਾ ਚੱਲਦਾ, ਹੁੱਕਾ ਬਾਰ ਪਹਿਲਾਂ ਆਲਰੇਡੀ ਇਹਦਾ ਸਿਵਲ ਸਰਜਨ ਵੱਲੋਂ, ਠੀਕ ਹੈ, ਉਹਦੇ ਸੰਬੰਧ 'ਚ ਉਹ ਕਹਿੰਦੇ ਵੀ ਇਹਨਾਂ ਨੇ ਕਲੀਨ ਚਿੱਟ ਕਿਉਂ ਦਿੱਤੇ ਆ, ਉਹਦੇ ਸੰਬੰਧ 'ਚ ਉੱਚ ਅਫਸਰ ਸਮਾਨ ਨੂੰ ਲਿਖ ਕੇ ਭੇਜਿਆ ਗਿਆ ਵਾ, ਉਹਦੇ ਸੰਬੰਧ 'ਚ ਜੋ ਅਗਲੀ ਕਾਰਵਾਈ ਹੋਊਗੀ ਅਗਲਾ ਐਕਸ਼ਨ ਲਿਆ ਗਿਆ। ਅਤੇ ਸਰ ਕਿੰਨੇ ਦਿਨ 'ਚ ਲੈਣ ਦੀ ਉਮੀਦ ਹੈ ਹਾਲੇ ਤੱਕ? ਇਹਨਾਂ ਨੇ ਪ੍ਰੋਮਿਸ ਕੀਤਾ ਕਿ 10 ਦਿਨਾਂ ਦੇ ਵਿੱਚ ਉਹਦੇ ਖਿਲਾਫ ਐਕਸ਼ਨ ਲਿਆ ਜਾਵੇ। ਅਗਰ ਨਾ ਲਿਖਾ ਲੱਗਿਆ ਤਾਂ ਕਹਿੰਦੇ ਗਾਹਾਂ ਪ੍ਰਦਰਸ਼ਨ ਕਰਾਂ।